ਕਿੱਦਾਂ ਫਿਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਮਤਲਬ ਦਾ ਡਾਂਸ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਵਾਰ ਦੱਸਦਾ ਕਿ ਇਹ ਵੀਡੀਓ ਜਿਹੜੀ ਹੈ ਸਿਰਫ ਐਂਟਰਟੇਨਮੈਂਟ ਪਰਪਸ ਲਈ ਹੈ ਤੇ ਮੇਰੇ ਕਿਸੇ ਵੀ ਵੀਰ ਦੇ ਭੈਣ ਦੇ ਭਰਾ ਨੇ ਨੀਚੇ ਕਮੈਂਟ ਨਹੀਂ ਕਰਨਾ, ਜੇ ਤੁਸੀਂ ਕਮੈਂਟ ਕਰੋਗੇ ਤਾਂ ਮੈਂ ਕਰ ਦੇਣਾ। ਚਲੋ ਜੀ ਸ਼ੁਰੂ ਕਰਦੇ ਹਾਂ, ਮਤਲਬ ਕਿ ਵੀਡੀਓ ਸਟਾਰਟ ਕਰਦੇ ਹਾਂ, ਆ ਜਾਓ ਫਿਰ। ਤੇ ਅੱਜ ਪੰਜਾਬੀ ਫੇਮਸ ਸਿੰਗਰ ਅੰਮ੍ਰਿਤ ਮਾਨ ਭਾਈ ਦਾ ਆਪਾਂ ਨੂੰ ਫੋਨ ਵਾਲਾ, ਲੇਕਿਨ ਆਪਾਂ ਚੱਕਣਾ ਨਹੀਂ ਹੈਗਾ ਕਿਉਂਕਿ ਆਪਾਂ ਮਾਰਨੀਆਂ ਮੈਨੂੰ ਲੱਗਦਾ ਫੋਨ ਆਉਣ ਵਾਲਾ ਆ ਗਿਆ। ਆਪਾਂ ਨਹੀਂ ਚੱਕਣਾ, ਮੈਨੂੰ ਲੱਗਦਾ ਕੱਟ ਨਾ ਦੇਣ, ਆਪਾਂ ਚੱਕ ਹੀ ਲੈਂਦੇ ਹਾਂ। ਹੈਲੋ, ਸਾਰਾ ਸਾਰਾ ਦਿਨ ਮੇਰਾ ਚੱਕਦਾ ਨਹੀਂ ਹੋਣ, ਦੱਸ ਇੱਡਾ ਤੇਰਾ ਕਿਹੜਾ ਕੰਮ ਕਰ ਰਹੇ। ਉਹ ਭਾਜੀ ਮੈਂ ਵਿੱਚ ਬਿਜ਼ੀ ਸੀਗਾ, ਪਰ ਮੈਂ ਤੁਹਾਨੂੰ ਸਿਆਣਾ ਨਹੀਂ ਹੈਗਾ। ਆਪਾਂ ਨੂੰ ਪਤਾ ਅੰਮ੍ਰਿਤ ਮਾਨ ਭਾਈ ਦਾ ਫੋਨ ਆ, ਲੇਕਿਨ ਆਪਾਂ ਮੰਨਣਾ ਨਹੀਂ ਹੈਗਾ। ਆ ਕਿਹੜਾ ਗੋਨਿਆਨੇ ਵਾਲਾ, ਮੈਂ ਪਛਾਣਿਆ ਨਹੀਂ ਜੀ ਤੁਹਾਨੂੰ, ਤੁਹਾਡਾ ਨਾਮ ਕੀ ਆ? ਭਾਜੀ ਤੁਸੀਂ ਤਾਂ ਫਾਇਰ ਛੱਡਦੇ, ਅਸੀਂ ਪਛਾਣ ਗਏ ਅੰਮ੍ਰਿਤ ਮਾਨ ਭਾਜੀ, ਕੀ ਹਾਲ ਚਾਲ ਨੇ ਭਾਜੀ? ਨਾਲੇ ਹਰੇਕ ਗੱਲ 'ਚ ਤੁਸੀਂ ਫਾਇਰ ਛੱਡ ਦਿੰਦੇ ਹੋ, ਅਸੀਂ ਤਾਂ ਹੱਸੀਆਂ ਗੱਡੀਆਂ ਕਰਦੇ ਤੁਹਾਡੇ ਨਾਲ। ਭਾਜੀ ਤੁਸੀਂ ਵੀ ਭੰਨ ਦੂ ਤੋੜ ਦੂ ਮਾਰਨ ਦੀਆਂ ਗੱਲਾਂ ਕਰਦੇ ਰਹਿੰਦੇ ਹੋ, ਕਦੇ ਲਾਡੀਆਂ ਛਾਡੀਆਂ ਵੀ ਕਰ ਲਿਆ ਕਰੋ ਭਾਜੀ। ਤੁਹਾਨੂੰ ਤਾਂ ਪਤਾ ਹੀ ਆ, ਬੱਚਿਆਂ ਵਾਲੇ ਕੰਮ ਤਾਂ ਆਪਣੇ ਤੋਂ ਹੁੰਦੇ ਨਹੀਂ। ਲੈ ਬੱਚਿਆਂ ਵਾਲੀ ਗੱਲਾਂ ਭਾਜੀ, ਮੈਂ ਕਿਹੜਾ ਤੁਹਾਨੂੰ ਲੂਡੋ ਖੇਡਣ ਨੂੰ ਕਹਿਤਾ ਜਾਂ ਫਿਰ ਮੈਂ ਐਂ ਕਰਕੇ ਐਂ ਕਰਨ ਨੂੰ ਕਹਿਤਾ? ਕਦੇ ਬੰਦਾ ਪਿਆਰ ਨਾਲ ਵੀ ਗੱਲ ਕਰ ਲੈਂਦਾ ਭਾਜੀ? ਉਹ ਮਾਫੀ ਹੈਡੀ ਵੀ ਕੋਈ ਚੱਕਰ ਨਹੀਂ, ਮੈਂ ਤਾਂ ਮਜ਼ਾਕ ਹੀ ਕਰਦਾ ਸੀ। ਤੇ ਭਾਜੀ ਮੈਂ ਸੁਣਿਆ ਪੁਲਿਸ ਪਾਲਿਸ ਦਾ ਚੱਕਰ ਪੈ ਗਿਆ ਸੀ, ਉੱਥੇ ਥਾਣੇ ਥੂਣੇ ਆਣਾ ਜਾਣਾ ਤੁਹਾਡਾ ਰਿਹਾ, ਕੀ ਹੋ ਗਿਆ ਸੀ? ਪਾਰਟੀ 'ਚ ਕਰਦੇ ਸੀ ਫਾਇਰ ਕੱਲ ਪਰਸੋਂ। ਹੈ ਫਾਇਰ ਚੱਲ ਪਏ ਸੀ ਪਾਰਟੀ 'ਤੇ? ਉਹ ਜਿਹੜੀ ਕੱਲ ਸੀ ਹਰਨੀਤ ਦੇ ਘਰ ਦੀ ਪਾਰਟੀ? ਲੈ ਭਾਜੀ ਮੈਨੂੰ ਲੱਗਦਾ ਛੋਟਾ ਮੋਟਾ ਚੱਕਰ ਹੋਣਾ, ਤੁਸੀਂ ਐਵੇਂ ਫਾਇਰ 'ਚ ਲਾ ਦਿੰਦੇ ਹੋ, ਵੈਸੇ ਕੀ ਹੋ ਗਿਆ ਸੀ? ਲੈਕ ਦਾ ਸ਼ਕੀਨ ਕਿੱਥੋਂ ਪੁੱਜੀ ਇਹ ਨਾ ਸਾਰਦਾ। ਓਹੋ ਭਾਜੀ ਤੁਸੀਂ ਵੀ ਨਾ ਖਾਣ ਪੀਣ ਦੇ ਚੱਕਰਾਂ 'ਚ ਹੀ, ਜੇ ਤੁਸੀਂ ਲੈਗ ਪੀਸ ਹੀ ਖਾਣੇ ਪਾਰਟੀ 'ਤੇ ਥੋੜ੍ਹਾ ਜਲਦੀ ਜਾਇਆ ਕਰੋ। ਨਾਲੇ ਇੱਕ ਸਕੀਮ ਹੋਰ ਆ, ਵੇਟਰ ਨੂੰ ਨਾ 50 ਰੁਪਏ ਫੜਾਇਆ ਕਰੋ, ਆਪੇ ਟੇਬਲ 'ਤੇ ਲਿਆ ਕੇ ਦਿਆ ਕਰੋ। ਵੈਸੇ ਨਾ ਤੁਸੀਂ ਲਿਫਾਫਾ ਲੈ ਜਾਇਆ ਕਰੋ ਭਾਜੀ, ਪਰ ਲੈਗ ਪੀਸ ਲੈ ਆਇਆ ਕਰੋ, ਇੱਦਾਂ ਕਰਿਆ ਕਰੋ ਭਾਜੀ। ਉਹ ਤਾਂ ਠੀਕ ਆ ਭਾਜੀ, ਪਰ ਮੇਰੀ ਪਾਰਟੀ 'ਤੇ ਲਿਫਾਫੇ ਨਾ ਲੈ ਆਇਓ। ਭਾਜੀ ਮੈਂ ਪੁੱਛਣਾ ਸੀ, ਜਿਹੜਾ ਤੁਸੀਂ ਹੱਥ ਵਿੱਚ ਖੜਾਉਣਾ ਜਾਂ ਫੜਿਆ, ਇਹ ਮੈਨੂੰ ਮਿਲ ਸਕਦਾ ਵਾ? ਕਿਉਂ ਕਿਉਂ, ਮਤਲਬ ਉਦਾਂ ਹੀ ਬਸ ਉਦਾਂ ਰੱਖਣਾ, ਸ਼ੌਂਕ ਨੂੰ ਰੱਖਣਾ ਆਪਣੇ ਕੋਲ, ਮਿਲ ਜੂ ਮੈਨੂੰ? ਸੌਖਾ ਨਹੀਂ ਮਿਲਦਾ। ਉਹ ਤਾਂ ਮੈਨੂੰ ਵੀ ਪਤਾ ਭਾਜੀ, ਸੌਖਾ ਨਹੀਂ ਮਿਲਦਾ, ਪਰ ਤੁਹਾਡੇ ਕੋਲ ਤਾਂ ਹੈਗਾ ਵਾ ਨਾ। ਤੇ ਭਾਜੀ ਆਪਣੇ ਦੋਨੇ 'ਚ ਫਰਕ ਕੀ ਆ? ਜੱਟ ਤੁਸੀਂ ਵੀ ਹੋ ਤੇ ਜੱਟ ਮੈਂ ਵੀ ਹਾਂ। ਮੈਂ ਲੇਟ ਜੱਟ ਨਹੀਂ, ਬਠਿੰਡੇ ਵਾਲਾ ਜੱਟ ਹਾਂ। ਉਹ ਭਾਜੀ ਲੇਟ ਜੱਟ ਮੈਂ ਵੀ ਨਹੀਂ ਹੈਗਾ, ਮੈਂ ਲੁਧਿਆਣੇ ਦਾ ਜੱਟ ਹਾਂ। ਮੈਂ ਸਾਫ ਤਾਂ ਕੇਲਾ ਹੀ ਖਾ ਸਕਦੇ ਛਿੱਲ ਕੇ। ਭਾਜੀ ਇਹ ਕਿਹੜੇ ਜੱਟਾਂ ਵਾਲੇ ਕੰਮ ਹੋਏ, ਸਾਫ ਤਾਂ ਕੇਲਾ ਖਾਣ ਵਾਲੇ? ਚਲੋ ਠੀਕ ਆ, ਜੇ ਮੈਂ ਸਾਫ ਤਾਂ ਕੇਲਾ ਖਾਜਾ ਫਿਰ ਮੈਨੂੰ ਲਿਆ ਦੋਗੇ? ਭਾਜੀ ਮੈਨੂੰ ਲੱਗਦਾ ਖਾਣ ਪੀਣ ਦੇ ਬਾਹਲੇ ਸ਼ੌਕੀਨ ਹੋ ਯਾਰ ਤੁਸੀਂ। ਕੋਈ ਗੱਲ ਨਹੀਂ, ਕੇਲਿਆਂ ਦਾ ਢੇਰ ਲਾ ਦਾਂਗੇ ਆਪਾਂ, ਬਸ ਉਹ ਖੜਾਉਣਾ ਜਾਂ ਦਵਾ ਦਿਓ ਯਾਰ ਮੈਨੂੰ। ਹੈ ਲੈ ਕਿਉਂ ਕਿਉਂ, ਉਹਨਾਂ ਤਾਂ ਭਾਜੀ ਲੜਾਈ ਹੁੰਦੀ ਹੁੰਦੀ ਆ ਕਿ ਉਹਨੂੰ ਵਿੱਚੋਂ ਕੱਢ ਦਿਓ, ਤੇ ਮੈਂ ਤਾਂ ਮੈਂ ਦੱਸਿਆ ਤਾਂ ਹੈਗਾ, ਕਿੰਨੀ ਵਾਰ ਦੱਸਿਆ ਤੁਹਾਨੂੰ ਕਿ ਮੈਂ ਵੈਸੇ ਹੀ ਰੱਖਣਾ, ਤੁਸੀਂ ਨਾ ਭਾਜੀ ਮੈਨੂੰ ਜਮਾਂ ਵੀ ਅੰਡਰਸਟੈਂਡ ਨਹੀਂ ਕਰਦੇ। ਸਵਾਹ ਤੇ ਖੇ ਭਾਜੀ ਕੁਛ ਨਹੀਂ ਅੰਡਰਸਟੈਂਡ ਕਰਦੇ ਤੁਸੀਂ। ਵੈਸੇ ਭਾਜੀ ਮਤਲਬ ਆ ਤੁਸੀਂ ਖੜਾਉਣਾ ਜਾਂ ਲਿਆਉਂਦੇ ਕਿੱਥੋਂ? ਮੈਂ ਆਪ ਲੈਉਂ ਜਾ ਕੇ ਲੰਡਨੋਂ ਮੰਗਾਏ। ਉਹ ਤੁਹਾਡੀ ਦੀ ਲੰਡਨੋਂ? ਪਰ ਗੈਰੀ ਸੰਧੂ ਤਾਂ ਯੂਪੀ ਦਾ ਚੱਕੀ ਫਿਰਦਾ ਸੀ, ਇੱਥੋਂ ਵੀ ਮਿਲ ਹੀ ਜਾਂਦੇ ਆ? ਆ ਭਾਜੀ ਦੇਸੀ ਐਸਕੋਬਾਰ ਲੰਡਨ ਵਾਲੇ ਹੈ, ਭਾਜੀ ਮੰਗਵਾ ਦਿਓ ਫਿਰ ਮੈਨੂੰ ਵੀ। ਲੰਡਨੋਂ ਜਦੋਂ ਮੰਗਾਏ ਆ ਤੁਸੀਂ, ਕੋਈ ਚੱਕਰ ਚੁੱਕਰ ਨਹੀਂ ਪਿਆ, ਤੁਹਾਨੂੰ ਫੜਿਆ ਨਹੀਂ ਕਿਸੇ ਨੇ? ਚੋਰੀ ਚੋਰੀ ਭਾਜੀ ਮੈਂ ਹੁਣ ਜਿੱਦ ਫੜ ਲਈ ਆ, ਮਤਲਬ ਚੋਰੀ ਚੋਰੀ ਜੇ ਮੰਗਾਏ ਆ ਤਾਂ ਮੇਰੇ ਲਈ ਵੀ ਇੱਕ ਮੰਗਵਾ ਦਿਓ ਯਾਰ, ਪਲੀਜ਼। ਕੋਈ ਟੈਨਸ਼ਨ ਵਾਲੀ ਗੱਲ ਆ ਤਾਂ ਦੱਸੋ ਯਾਰ। ਓਹੋ ਵਿਆਹ ਦੀ ਟੈਨਸ਼ਨ? ਭਾਜੀ ਤੁਸੀਂ ਬਹੁਤ ਸਹੀ ਬੰਦੇ ਨੂੰ ਫੋਨ ਕੀਤਾ, ਮੇਰਾ ਯੂਟਿਊਬ ਤੋਂ ਪਾਰਟ ਟਾਈਮ ਵਿਆਹ ਕਰਾਉਣਾ ਹੀ ਕੰਮ ਆ। ਤੁਸੀਂ ਪੁਰਾਣੀ ਵੀਡੀਓਸ ਦੇਖਿਓ, ਮੈਂ ਬਹੁਤ ਸਾਰੇ ਪੰਜਾਬੀ ਸਿੰਗਰਸ ਦਾ ਵਿਆਹ ਕਰਾਇਆ, ਜਸਟਿਨ ਬੀਬਰ ਇੱਧਰ ਉੱਧਰ ਸਾਰੇ ਕਿਤੇ ਕਰਾਇਆ ਹੋਇਆ ਭਾਜੀ ਵਿਆਹ। ਤੇ ਭਾਜੀ ਮਤਲਬ ਲੱਭਾ ਫਿਰ ਕੁੜੀ ਤੁਹਾਡੇ ਲਈ ਕੋਈ? ਭਾਜੀ ਦੇ ਮੂੰਹ ਤੇ ਸਮਾਈਲ ਆ ਗਈ, ਦੱਸੋ ਫਿਰ ਭਾਜੀ ਕਿੱਦਾਂ ਦੀ ਕੁੜੀ ਲੱਭੀ ਹੈ ਤੁਹਾਡੇ ਲਈ? ਚਾਹ ਤਾਂ ਭਾਜੀ ਹਰ ਇੱਕ ਨੂੰ ਹੁੰਦਾ ਵਿਆਹ ਦਾ। ਤੇ ਭਾਜੀ ਹਾਂ ਸੱਚ ਭਾਜੀ, ਲੋ ਸੱਟਾ ਵੱਟਾ ਕਰਦੇ ਆ, ਮੈਂ ਤੁਹਾਡਾ ਵਿਆਹ ਕਿਸੇ ਸੋਹਣੀ ਜੀ ਕੁੜੀ ਨਾਲ ਕਰਾ ਦੇਣਾ, ਤੇ ਤੁਸੀਂ ਮੈਨੂੰ ਆਹ ਫਿਰ ਚੋਰੀ ਚੋਰੀ ਵਾਲਾ ਸਮਾਨ ਮੰਗਾ ਦਿਓ। ਡੀਲ ਡਨ ਭਾਜੀ? ਇਸ ਗੱਲ ਦਾ ਤਾਂ ਹੈ ਨਹੀਂ ਵੇ ਜਵਾਬ ਜਾ। ਅੱਛਾ ਹੁਣ ਤੁਹਾਡੇ ਕੋਲ ਜਵਾਬ ਨਹੀਂ ਹੈਗਾ ਭਾਜੀ ਕੋਈ? ਚਲੋ ਠੀਕ ਆ ਫਿਰ, ਟਾਟਾ ਬਾਏ ਬਾਏ ਸੀ ਯੂ। ਭਾਜੀ ਤੁਸੀਂ ਹਰ ਗੱਲ ਤੇ ਫਾਇਰ ਚਲਾ ਦਿੰਦੇ, ਪਹਿਲਾਂ ਤੈਨੂੰ ਅੰਦਰ ਰੱਖੋ। ਮੈਂ ਤਾਂ ਮਜ਼ਾਕ ਕਰਦਾ ਸੀ, ਵੈਸੇ ਭਾਜੀ ਮੇਰੇ ਕੋਈ ਕੁੜੀ ਹੈਗੀ ਬੜੀ ਸੋਹਣੀ, ਮੈਂ ਗੱਲ ਤੋੜ ਦਿੰਦਾ ਤੁਹਾਡੀ, ਪਰ ਨਾ ਕੁੜੀ ਦੇ ਕੁਝ ਸਵਾਲ ਨੇ। ਭਾਜੀ ਟੈਸਟ ਵਿੱਚ ਤੁਸੀਂ ਫੇਲ ਤਾਂ ਨਹੀਂ ਹੋ ਜਾਓਗੇ? ਸਾਡੀ ਹੀ ਵੋਕੈਬਲਰੀ ਵਿੱਚ ਫੇਲਿਅਰ ਵਰਡ ਹੀ ਹੈ ਨਹੀਂ। ਤੇ ਫਿਰ ਸਵਾਲਾਂ ਦਾ ਪਿਟਾਰਾ ਸ਼ੁਰੂ ਕਰੀਏ, ਪੁੱਛਾ ਸਵਾਲ ਭਾਜੀ। ਕੋਈ ਚੱਕਰ ਹੀ ਨਹੀਂ। ਅੱਛਾ ਭਾਜੀ ਤੁਹਾਡਾ ਕੱਦ ਕਿੰਨਾ ਵਾ? 6 ਫੁੱਟ ਜੱਟ ਨਹੀਂ। 6-6 ਫੁੱਟ ਭਾਜੀ, ਓਹੋ ਕੁੜੀ ਦਾ ਕੱਦ ਤਾਂ 5 ਫੁੱਟ 1 ਇੰਚ ਆ, ਇੱਥੇ ਗੱਲ ਬੰਦ ਹੀ ਨਹੀਂ ਲੱਗਦੀ ਫਿਰ ਭਾਜੀ ਮੈਨੂੰ। ਭਾਜੀ ਮੈਂ ਤਾਂ ਹੱਸੀਆਂ ਖੇਡੀਆਂ ਕਰਦਾ, ਕੋਈ ਨਾ ਕੁੜੀ ਨੂੰ ਆਪਾਂ ਹੀਲ ਪਵਾ ਦਾਂਗੇ। ਤੇ ਭਾਜੀ ਕੁੜੀ ਵਾਲਿਆਂ ਦੀ ਡਿਮਾਂਡ ਹੈ ਕਿ ਮੁੰਡਾ ਦਾਰੂ ਦੂਰੂ ਤਾਂ ਨਹੀਂ ਪੀਂਦਾ? ਭਾਜੀ ਤੁਸੀਂ ਦਾਰੂ ਤਾਂ ਨਹੀਂ ਪੀਂਦੇ ਨਾ? ਤੂੰ ਜਿੱਤੇ ਮਿਲ ਗਈ ਤੂੰ ਉੱਤੇ ਮੈਂ ਸ਼ਰਾਬ ਛੱਡ ਦੂੰ। ਲੈ ਭਾਜੀ ਉਹ ਤਾਂ ਫਿਰ ਤੁਹਾਨੂੰ ਛੱਡਣੀ ਪੈਣੀ ਆ।
ਪੀ ਲਿਆ ਕਰੋ ਯਾਰ, ਕੋਈ ਗੱਲ ਨੀ। ਤੇ ਤੁਸੀਂ ਵਿਆਹ ਕਿਵੇਂ ਕਰਾਉਣਾ ਭਾਜੀ, ਚੁੰਝੀ ਉਡਾ ਕੇ ਜਾਂ ਕਿੱਦਾਂ ਕਿੱਦਾਂ ਕਰੀ ਵਿਆਹ ਤੁਹਾਡਾ? ਲਾਵਾਂ ਫੇਰੇ ਲੈ ਕੇ ਭਾਜੀ, ਪਰ ਕੁੜੀ ਤਾਂ ਕਹਿੰਦੀ ਮੈਂ ਭੱਜ ਕੇ ਕਰਾਉਣਾ। ਪਰ ਭਾਜੀ ਜਿਹੜਾ ਅਗਲੀ ਡਿਮਾਂਡ ਆ ਕੁੜੀ ਵਾਲਿਆਂ ਦੀ ਕਿ ਮੁੰਡੇ ਨੂੰ ਨਾ ਕਲੀਨ ਸ਼ੇਵ ਹੋਣਾ ਪੈਣਾ, ਮਤਲਬ ਤੁਹਾਨੂੰ ਮੁੱਛ ਜਿਹੜੀ ਲਵਾਉਣੀ ਪੈਣੀ ਆ। ਭਾਜੀ ਮੈਂ ਤਾਂ ਮਜ਼ਾਕ ਕਰਦੇ ਸੀ ਤੁਹਾਡੀ ਮੁੱਛ, ਮੁੱਛ ਤਾਂ ਤੁਹਾਡੀ ਟ੍ਰੈਂਡਿੰਗ ਆ ਭਾਜੀ, ਇਹਨੂੰ ਹਮੇਸ਼ਾ ਰੱਖਣੀ ਆ, ਆਪਾਂ ਐਵੇਂ ਕੁੜੀ ਕਾੜੀ ਕਰਕੇ ਨਹੀਂ ਕਟਾਉਣੀ ਇਹਨੂੰ। ਉਹ ਵੈਸੇ ਕੁੜੀ ਦੀ ਡਿਮਾਂਡ ਵੀ ਨਹੀਂ ਹੈਗੀ, ਮੈਂ ਆਪਣੇ ਵੱਲੋਂ ਫੁਕਰੀ ਮਾਰੀ ਸੀ। ਤੇ ਭਾਜੀ ਫਿਰ ਆਪਾਂ ਕਦੋਂ ਮਿਲੀਏ? ਸੈਟਰਡੇ ਨੂੰ ਮਿਲੀਏ, ਸ਼ਨੀਵਾਰ ਨੂੰ ਮਿਲੀਏ ਆਪਾਂ ਫਿਰ ਅੱਗੇ ਗੱਲ ਕਰਨ ਨੂੰ। ਸਾਥੋਂ ਨਹੀਂ ਹੁੰਦੀ ਬਿੱਲੋ ਵੇਟ ਸ਼ਨੀਵਾਰ ਦੀ। ਹਾਏ ਹਾਏ ਮੁੰਡਾ ਵਾਲਾ ਤੱਤਾ, ਸ਼ਨੀਵਾਰ ਦੀ ਵੇਟ ਨਹੀਂ ਹੈਗੀ। ਚਲੋ ਕੋਈ ਨਾ, ਫਿਰ ਮੈਂ ਕੱਲ੍ਹ ਆ ਜਾਂਦਾ, ਤੇ ਮੈਂ ਕਿੱਥੇ ਆਵਾਂ ਫਿਰ, ਮੈਨੂੰ ਦੱਸੋ, ਮੈਂ ਆ ਜਾਂਦਾ। ਚਲ ਆ ਫਿਰ ਘਰੇ ਚੱਲੀਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੀਡੀਓ ਕਿਵੇਂ ਦੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਯਾਰ ਪੰਜਾਬੀ ਹਸਤੀ ਅੰਮ੍ਰਿਤ ਮਾਨ ਜੀ ਦਾ ਮੈਂ ਆਪ ਬਹੁਤ ਵੱਡਾ ਫੈਨ ਹਾਂ, ਅਤੇ ਯਾਰ ਮੈਂ ਵੀਡੀਓ ਥੋੜ੍ਹੀ ਜਲਦਬਾਜ਼ੀ 'ਚ ਬਣਾਈ ਹੈ ਕਿਉਂਕਿ ਮੇਰੇ ਦੋਸਤ ਹਰਨੀਤ ਦਾ ਵਿਆਹ ਆ ਰਿਹਾ ਅਤੇ ਮੈਂ ਉੱਥੇ ਬਿਜ਼ੀ ਸੀ, ਅਤੇ ਤਾਂ ਮੈਨੂੰ ਇੱਦਾਂ ਸੀ ਕਿ ਇੱਕ ਹਫ਼ਤਾ ਖਾਲੀ ਨਾ ਜਾਵੇ ਯਾਰ, ਯੂਟਿਊਬ 'ਤੇ ਮੈਂ ਵੀਡੀਓ ਜ਼ਰੂਰ ਪਾਵਾਂ, ਲੇਕਿਨ ਮੈਂ ਤਾਂ ਪਾਰਟ 2 ਬਣਾਊਂਗਾ ਪ੍ਰੋਮਿਸ ਆ। ਅਤੇ ਤੁਹਾਨੂੰ ਜਿਵੇਂ ਕਿ ਪਤਾ ਯਾਰ, ਪੰਜਾਬੀ ਦਾ ਨੰਬਰ 1 ਤਾਂ ਨਹੀਂ ਮਤਲਬ ਪਹਿਲਾ ਰੋਸ ਚੈਨਲ ਆ, ਅਤੇ ਤੁਸੀਂ ਸਪੋਰਟ ਕਰ ਹੀ ਰਹੇ ਹੋ, ਵੈਸੇ ਹੋਰ ਵੀ ਸਪੋਰਟ ਕਰੋ ਯਾਰ। ਅਤੇ ਯਾਰ ਫਾਈਨਲੀ 50,000 ਹਾਫ ਸੈਂਚਰੀ ਆਪਾਂ ਮਾਰ ਚੁੱਕੇ ਹਾਂ, ਅਤੇ ਥੈਂਕ ਯੂ ਸੋ ਮਚ, ਸਾਰਾ ਕ੍ਰੈਡਿਟ ਯਾਰ ਤੁਹਾਨੂੰ ਜਾਂਦਾ, ਤੁਸੀਂ ਨਹੀਂ ਹੋ ਤਾਂ ਮੈਂ ਵੀ ਕੁਛ ਨਹੀਂ ਹੈਗਾ। ਅਤੇ ਇੱਕ ਸਪੈਸ਼ਲ ਅਨਾਊਂਸਮੈਂਟ ਆ ਤੁਹਾਡੇ ਲਈ ਕਿ ਕੁਐਸਚਨ ਆਂਸਰ ਵੀਡੀਓ ਮੈਂ ਤੁਹਾਡੇ ਲਈ ਬਣਾ ਰਿਹਾ, ਤੁਸੀਂ ਕਰਨਾ ਕਿ ਨੀਚੇ ਕਮੈਂਟ ਬਾਕਸ 'ਚ ਕੁਛ ਕਮੈਂਟ ਕਰਨਾ, #ਆਸਕ ਆਸਕ ਅਮਨ ਲਿਖ ਕੇ, ਕੁਛ ਵੀ ਜੋ ਯੂਟਿਊਬ ਬਾਰੇ ਪੁੱਛਣਾ ਚਾਹੁੰਦੇ ਹੋ, ਐਕਟਿੰਗ ਬਾਰੇ ਪੁੱਛਣਾ ਚਾਹੁੰਦੇ ਹੋ, ਐਂਕਰਿੰਗ ਬਾਰੇ ਪੁੱਛਣਾ ਚਾਹੁੰਦੇ ਹੋ, ਡੇਲੀ ਲਾਈਫ ਬਾਰੇ ਪੁੱਛਣਾ ਚਾਹੁੰਦੇ ਹੋ, ਐਨੀਥਿੰਗ ਯਾਰ, ਤੁਸੀਂ ਕੁਛ ਵੀ ਪੁੱਛ ਸਕਦੇ ਹੋ ਮਤਲਬ। ਅਤੇ ਵਧੀਆ ਵਧੀਆ ਸਵਾਲ ਪੁੱਛੋ ਤਾਂ ਕਿ ਮੈਨੂੰ ਜਵਾਬ ਦੇਣ 'ਚ ਵੀ ਮਜ਼ਾ ਆਵੇ ਨਾ ਥੋੜ੍ਹਾ। ਅਗਲੀ ਵੀਡੀਓ ਮੈਂ ਉਹ ਬਣਾਊਂਗਾ। ਅਤੇ ਯਾਰ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੁਰਾਣੇ ਸਬਸਕ੍ਰਾਈਬਰਸ ਨੂੰ ਮੇਰੇ ਵੱਲੋਂ ਪਿਆਰ, ਨਵੇਂ ਦਾ ਇੰਤਜ਼ਾਰ, ਕਰ ਦਿਉ ਸਬਸਕ੍ਰਾਈਬ ਬਟਨ 'ਤੇ ਕਲਿੱਕ, 5-7 ਵਾਰ, ਟੱਲੀ ਵਿਚਾਰੀ ਰਹਿ ਗਈ ਕੱਲੀ, ਉਹਨੂੰ ਵੀ ਖੜਕਾ ਦਿਓ ਤਾਂ ਕਿ ਤੁਹਾਨੂੰ ਮੇਰੇ ਵੱਲੋਂ ਯਾਨੀ ਕਿ ਅਮਨ ਔਜਲਾ ਵੱਲੋਂ ਨੋਟੀਫਿਕੇਸ਼ਨ ਆ ਜਾ ਕਰੂਗੀ, ਅਮਨ ਨੇ ਵੀਡੀਓ ਅਪਲੋਡ ਕਰ ਦਿੱਤੀ ਹੈ ਤਾਂ ਤੁਸੀਂ ਦੇਖ ਲਿਆ ਕਰੋਗੇ। ਅਤੇ ਯਾਰ ਇੰਸਟਾਗ੍ਰਾਮ, ਸਨੈਪਚੈਟ 'ਤੇ ਵੀ ਮੈਨੂੰ ਫੋਲੋ ਕਰ ਲਿਓ ਯਾਰ। ਚਲੋ ਜੀ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਮੈਂ ਤੁਹਾਡਾ ਆਪਣਾ ਅਮਨ ਔਜਲਾ, ਕਿੱਦਾਂ ਫਿਰ।